ਖੇਤੀਬਾੜੀ ਸੁਧਾਰ ਆਰਡੀਨੈਂਸਾਂ ਦੇ ਖਿਲਾਫ ਕਿਸਾਨ ਲੰਬੀ ਲੜਾਈ ਲੜਨ ਦੇ ਮੂਡ ਵਿੱਚ ਨੇ। ਪਹਿਲਾਂ ਰੇਲ ਰੋਕੋ ਅੰਦੋਲਨ ਨੂੰ 26 ਤਰੀਕ ਤੱਕ ਕਿਹਾ ਗਿਆ ਸੀ ਅਤੇ ਹੁਣ ਇਸ ਨੂੰ ਵਧਾ ਕੇ 29 ਤਰੀਕ ਤੱਕ ਕਰ ਦਿੱਤਾ ਗਿਆ। ਕਿਸਾਨਾਂ ਨੇ ਕਿਹਾ ਕਿ ਜੇਕਰ ਕੇਂਦਰ ਸਰਕਾਰ ਨੇ ਆਰਡੀਨੈਂਸਾਂ ਨੂੰ ਰੱਦ ਕਰਨ ਬਾਰੇ ਨਾ ਸੋਚਿਆ ਤਾਂ ਇਸ ਨੂੰ ਹੋਰ ਵੀ ਵਧਾਇਆ ਜਾ ਸਕਦਾ ਹੈ। ਅੰਮ੍ਰਿਤਸਰ ਦੇ ਵਿੱਚ ਕਿਸਾਨਾਂ ਦੁਆਰਾ ਲਗਾਤਾਰ ਕੀਤੇ ਗਏ ਪ੍ਰਦਰਸ਼ਨ ਦੇ ਵਿੱਚ ਉਹਨਾਂ ਨੇ ਇਹ ਐਲਾਨ ਕੀਤਾ ਕਿ ਹੁਣ ਰੇਲ ਰੋਕੋ ਅੰਦੋਲਨ 29 ਤਰੀਕ ਤੱਕ ਚੱਲੇਗਾ ਅਤੇ ਬਾਕੀ ਅਗਲੇ ਕਦਮਾਂ ਬਾਰੇ ਉਹ 28 ਤਰੀਕ ਨੂੰ ਸੋਚਣਗੇ। ਇਸ ਬਾਰੇ ਜਾਣਕਾਰੀ ਦਿੰਦਿਆਂ ਕਿਸਾਨ ਆਗੂ ਸਰਵਣ ਸਿੰਘ ਪੰਧੇਰ ਨੇ ਕੀ ਕਿਹਾ, ਆਓ ਦੇਖਦੇ ਹਾਂ। मैं सरवण सिंह बंधेर किसान मजदूर संघर्ष कमेटी का सूबा जनरल सकत्र बोलता। अच्छा, जो अज का संघर्ष चल रहा जी, यू होर अगे अगाम वधाया जा रहा है? बिल्कुल जी, 3 तरीक का रेल रोको अंदोलन आप शुरू किया, इनू अगे 3 दिन वास्ते होर वधाया गया, 29 तरीक तक यह अंदोलन जारी रहेगा। यह भी ऐलान किया भी 27 तरीक न मावं भैणा का केसरी चुनिया लैके बहुत व्डा कट्ठ इतने किया जाऊगा। बंदे भाएँ कट्ठ आ बीबिया भैणा का रेल के बहुत व्डा कट्ठ करेंगे। 28 तरीक न शहीद आजम भगत सिंह जी का जन्म दिहाड़ा वा, उन्होंने समर्पित नौजवानों का इकट्ठ करेंगे। सो इस तरीके 29 तरीक तो 28 तरीक न इन अंदोलन अगे लैके जाना की करना, सूबा कमेटी मीटिंग करके अंदोलन अगे फिर तय करो। सियासियां पार्टियां भी जी इसका हिस्सा बनने की कहना चाहते हैं? असी सियासी पार्टियां नू बिल्कुल अपनी स्टेजां तो मना किया होया, जिन्नियां भी सियासी पार्टियां ने ਉਹ 2022 ਨੂੰ ਧਿਆਨ ਵਿੱਚ ਰਹਿ ਕੇ ਇਸ ਅੰਦੋਲਨ ਦਾ ਫਾਇਦਾ ਲੈਣਾ ਚਾਹੁੰਦੀਆਂ, ਇੱਥੇ ਸਿਆਸੀ ਰੋਟੀ ਸਿੱਖਣਾ ਚਾਹੁੰਦੀਆਂ। ਉਵੇਂ ਡੈਮੋਕ੍ਰੇਸੀ ਦੇ ਵਿੱਚ ਕਿਸੇ ਵੀ ਪਾਰਟੀ ਨੂੰ ਆਪਣੇ ਤੌਰ 'ਤੇ ਆਪਣਾ ਪ੍ਰੋਗਰਾਮ ਕਰਨ ਦਾ ਪੂਰਾ ਪੂਰਾ ਹੱਕ ਹੈ। 3 ਦਿਨ ਵਾਸਤੇ ਇਹਨੂੰ ਹੋਰ ਵਧਾ ਦਿੱਤਾ ਗਿਆ ਜੀ? ਬਿਲਕੁਲ, 3 ਦਿਨ ਲਈ ਹੋਰ ਵਧਾ ਦਿੱਤਾ ਗਿਆ। ਤੁਹਾਡਾ ਅਗਲਾ ਕਦਮ ਕੀ ਹੋਏਗਾ ਜੀ ਇਸ ਤੋਂ ਬਾਅਦ? 3 ਤੋਂ ਬਾਅਦ ਫਿਰ ਅਸੀਂ 28 ਤਰੀਕ ਨੂੰ ਸੂਬਾ ਕਮੇਟੀ ਦੀ ਮੀਟਿੰਗ ਲਾ ਕੇ ਇਹ ਫੈਸਲਾ, ਅੰਦੋਲਨ 2-4 ਦਿਨ ਦਾ ਨਹੀਂ ਹੈਗਾ, ਅਸੀਂ ਸਾਲਾਂ ਤੱਕ ਮੋਦੀ ਨਾਲ ਲੜਾਂਗੇ, ਸਾਲਾਂ ਤੱਕ ਇਹ ਆਰਡੀਨੈਂਸ ਰੱਦ ਕਰਾਉਣ ਤੱਕ ਜਾਵਾਂਗੇ। ਇਹ ਸੰਘਰਸ਼ ਨੂੰ ਛੱਡਣ ਵਾਲੇ ਨਹੀਂ ਹੈਗੇ। ਸਾਡਾ ਪੱਕਾ ਵਾਅਦਾ ਮੋਦੀ ਦੇ ਨਾਲ ਵੀ ਹਰ ਹਾਲ ਦੇਸ਼ ਦੇ ਵਿੱਚ ਲੋਕ ਵੱਡੇ ਹੁੰਦੇ ਆ, ਲੋਕਤੰਤਰ ਦੇ ਵਿੱਚ ਲੋਕ ਵੱਡੇ ਹੁੰਦੇ ਆ ਅਤੇ ਲੋਕ ਉੱਠ ਖੜੇ ਆ, ਕਿਸੇ ਮੋਦੀ ਦੀ ਚਾਲ 'ਚ ਨਹੀਂ ਆਉਣ ਵਾਲੇ, ਹਰ ਹਾਲ ਦੇ ਵਿੱਚ ਆਰਡੀਨੈਂਸ ਰੱਦ ਕਰਾਵਾਂਗੇ।